The sun is hot. सूरज गरम है. Birds can fly. ਪੰਛੀ ਉੱਡ ਸਕਦੇ ਹਨ. Some trees grow tall. ਕੁਝ ਰੁੱਖ ਲੰਬੇ ਹੁੰਦੇ ਹਨ. Colors are pretty. ਰੰਗ ਸੁੰਦਰ ਹਨ. We use our eyes to see. ਅਸੀਂ ਅੱਖਾਂ ਨਾਲ ਦੇਖਦੇ ਹਾਂ. The moon is bright. ਚੰਦ ਚਮਕਦਾਰ ਹੈ. Stars twinkle at night. ਰਾਤ ਨੂੰ ਤਾਰੇ ਚਮਕਦੇ ਹਨ. Books have pages. ਕਿਤਾਬਾਂ ਵਿੱਚ ਪੰਨੇ ਹੁੰਦੇ ਹਨ. The earth is round. ਧਰਤੀ ਗੋਲ ਹੈ. The sky is blue. ਅਸਮਾਨ ਨੀਲਾ ਹੈ. Birds build nests. ਪੰਛੀ ਆਲਣੇ ਬਣਾਉਂਦੇ ਹਨ. The water is clear. ਪਾਣੀ ਸਾਫ਼ ਹੈ. Fish are swimming in the water. ਮੱਛੀਆਂ ਪਾਣੀ ਵਿੱਚ ਤੈਰ ਰਹੀਆਂ ਹਨ. Apples are red. ਸੇਬ ਲਾਲ ਹਨ. Cars have wheels. ਗੱਡੀਆਂ ਦੇ ਪਹੀਏ ਹੁੰਦੇ ਹਨ. The grass is green. ਘਾਹ ਹਰਾ ਹੈ. Clocks tell time. ਘੜੀਆਂ ਸਮਾਂ ਦੱਸਦੀਆਂ ਹਨ. Rainbows appear after rain. ਮੀਂਹ ਤੋਂ ਬਾਅਦ ਸਤਰੰਗੀ ਪੀਂਘ ਦਿਖਾਈ ਦਿੰਦੀ ਹੈ. Leaves fall in autumn. ਪਤਝੜ ਵਿੱਚ ਪੱਤੇ ਡਿੱਗਦੇ ਹਨ. I feel much better. ਮੈਂ ਬਹੁਤ ਬਿਹਤਰ ਮਹਿਸੂਸ ਕਰ ਰਿਹਾ ਹਾਂ. ਮੈਂ ਬਹੁਤ ਬਿਹਤਰ ਮਹਿਸੂਸ ਕਰ ਰਹੀ ਹਾਂ. What do you want? ਤੁਹਾਨੂੰ ਕੀ ਚਾਹੀਦਾ ਹੈ? Be quiet. ਚੁੱਪ ਕਰੋ. You are going too fast. ਤੁਸੀਂ ਬਹੁਤ ਤੇਜ਼ੀ ਨਾਲ ਜਾ ਰਹੇ ਹੋ. I'm good. ਮੈਂ ਠੀਕ ਹਾਂ. Thank you. ਧੰਨਵਾਦ. I did not mean it. ਮੇਰਾ ਮਤਲਬ ਇਹ ਨਹੀਂ ਸੀ. Nice to meet you. ਤੁਹਾਨੂੰ ਮਿਲ ਕੇ ਖੁਸ਼ੀ ਹੋਈ. How old are you? ਤੁਹਾਡੀ ਉਮਰ ਕੀ ਹੈ? What is your name? ਤੁਹਾਡਾ ਨਾਮ ਕੀ ਹੈ? As soon as possible. ਜਿੰਨੀ ਜਲਦੀ ਹੋ ਸਕੇ. Believe me. ਮੇਰੇ ਤੇ ਵਿਸ਼ਵਾਸ ਕਰੋ. I don't agree. ਮੈਂ ਸਹਿਮਤ ਨਹੀਂ ਹਾਂ. What are you talking about? ਤੁਸੀਂ ਕਿਸ ਬਾਰੇ ਗੱਲ ਕਰ ਰਹੇ ਹੋ? Are you hungry? ਕੀ ਤੁਹਾਨੂੰ ਭੁੱਖ ਲੱਗੀ ਹੈ? The scissors are blunt. ਇਹ ਕੈਂਚੀ ਖੁੰਡੀ ਹੈ. My car is white. ਮੇਰੀ ਗੱਡੀ ਚਿੱਟੀ ਹੈ. I bought a new book. ਮੈਂ ਇੱਕ ਨਵੀਂ ਕਿਤਾਬ ਖਰੀਦੀ. The book is on the table. ਕਿਤਾਬ ਮੇਜ਼ ਤੇ ਹੈ. Where is my red pen? ਮੇਰਾ ਲਾਲ ਪੈਨ ਕਿੱਥੇ ਹੈ? The keys are in my pocket. ਚਾਬੀਆਂ ਮੇਰੀ ਜੇਬ ਵਿੱਚ ਹਨ. Where is my phone? ਮੇਰਾ ਫੋਨ ਕਿੱਥੇ ਹੈ? Water is a liquid. ਪਾਣੀ ਇੱਕ ਤਰਲ ਹੈ. Water the plants. ਪੌਦਿਆਂ ਨੂੰ ਪਾਣੀ ਦਿਓ. Take off your shoes. ਆਪਣੇ ਜੁੱਤੇ ਉਤਾਰੋ.